with my lifestyle. Live your dream, tension free. Fly high with my lifestyle. Jeeto life, Geo life. Bindaas ho lifestyle. सपनों को जीना है. Come and join my lifestyle. ਕਹਿੰਦੇ ਹਰ ਇੱਕ ਸੁਪਨਾ ਪੈਸੇ ਲਈ ਨਹੀਂ ਹੁੰਦਾ, ਕੁਝ ਸੁਪਨੇ ਉਹ ਹੁੰਦੇ ਹਨ ਜੋ ਸਾਡੀ ਅਣਖ, ਸਾਡੀ ਇੱਜ਼ਤ ਤੇ ਸਾਡੀ ਜ਼ਮੀਰ ਨਾਲ ਜੁੜੇ ਹੁੰਦੇ ਹਨ। Let us taste the success with my lifestyle. Let us grow together with my lifestyle. ਦੋਸਤੋ ਨਾਮ ਜਾਗਰਿੰਦਰ ਜੀ, ਮਹਿਕਮਾ ਪੰਜਾਬ ਪੁਲਿਸ ਦੇ ਪਿਛਲੇ 11 ਸਾਲਾਂ ਤੋਂ ਪੰਜਾਬ ਪੁਲਿਸ ਦੇ ਵਿੱਚ ਜੌਬ ਕਰ ਰਹੇ ਹਾਂ ਮੁਕਤਸਰ ਤੋਂ। In your life. ਤਾਂ ਦੋਸਤੋ ਬਾਈ ਐਜੂਕੇਸ਼ਨ ਡਬਲ ਪੋਸਟ ਗ੍ਰੈਜੂਏਟ ਹੈਗਾ ਹਿੰਦੀ ਦੇ ਪੰਜਾਬੀ ਦੇ ਵਿੱਚ। ਉਸ ਤੋਂ ਬਾਅਦ ਮੇਰੀ MCA ਤੇ BEd ਹੈਗੀ ਆ। ਤਾਂ ਇਹ ਸਿਸਟਮ ਦੇ ਵਿੱਚ ਆਉਣ ਤੋਂ ਪਹਿਲਾਂ ਮੈਂ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਜੌਬ ਕਰਦਾ ਸੀ। ਇੱਥੇ ਟਿਊਸ਼ਨ ਵਰਕ ਪਾ ਕੇ 13 ਤੋਂ 14,000 ਰੁਪਇਆ ਮੰਥਲੀ ਹੋ ਬਣ ਜਾਂਦਾ ਸੀਗਾ। ਜ਼ਿਆਦਾ ਕੋਈ ਡ੍ਰੀਮ ਨਹੀਂ ਸੀਗੇ, ਜ਼ਿਆਦਾ ਇਹ ਸੀਗਾ ਵੀ ਹੋਰ ਆਪਾਂ ਇੱਥੇ ਇਨਕਮ ਜਨਰੇਟ ਕਰ ਪਾਵਾਂਗੇ। ਪਰ ਕਿਤੇ ਸਾਡੇ 5 ਕਰੋੜ ਦੀ ਸੇਲ ਹੋ ਚੁੱਕੀ ਹੈਗੀ ਆ। 36 ਲੱਖ ਤੋਂ ਜ਼ਿਆਦਾ ਦੇ ਸਿਸਟਮ ਵਿੱਚੋਂ ਮੈਂ ਕਮਾ ਚੁੱਕਿਆ ਹੈਗਾ। 1,70,000 ਰੁਪਇਆ ਖਾਈ ਦੀ ਕਮਾਈ ਜਿਹੜੇ ਪਲੱਸ 2 ਬਾਅਦ ਬਦਲੇ ਸਿਸਟਮ ਦੇ ਵਿੱਚ ਰਹੀ ਹੈਗੀ ਆ। को अपना बना लो तुम, माई लाइफस्टाइल बल पर तुम हर दिन सफल हो तुम। लाइफ के हर पल को अपना बना लो तुम, माई लाइफस्टाइल बल पर तुम हर दिन सफल हो तुम। माई लाइफस्टाइल ਦੋਸਤੋ ਨਾਮ ਰਣਜੀਤ ਸਿੰਘ ਹੈ ਜੀ, ਪਿੰਡ ਮੇਰਾ ਮੱਲਣ ਆ। ਔਰ ਇਸ ਕੰਮ ਨੂੰ ਕਰਨ ਤੋਂ ਪਹਿਲਾਂ ਮੈਂ +2 ਪਾਸ ਆ।